हेलो प्यारे बच्चों, सारे सत श्रीकाल। जमात पंजवीं दे समूह विद्यार्थियों का बहुत बहुत स्वागत है। आई होप कि तुसी अपने घरां दे विच बिल्कुल सेफ ते सुरक्षित होवोगे बेटा, और लगातार साबण नाल सैनिटाइजर नाल हत्थां नूं साफ कर रहे होवोगे। अपने घरां विच रह के ही अपने सिलेबस नूं अगे कर रहे होवोगे, मेहनत कर रहे होवोगे, पास अते एलओ दी तैयारियां लगातार कर रहे होवोगे। और आस करदा हाँ कि परमात्मा इस तरह तुहाडे ते अपनी कृपा दया दृष्टि बना के रखे और तुहानू चढ़दी कला च रखे, हमेशा तुहानू जिहड़ा है तंदुरुस्त रखे। बेटा तुसीं जाणदे हो कि असीं वर्कशीटां दे काम मुकाट हाँ, चार चार वर्कशीटां हर सबजैक्ट दीआं कीतीआं ने, पिछली वीडियो दस्सिआ सी तुहानू मैं। और असीं सिलेबस वल तुरे हाँ जितों सिलेबस छड्डिआ सी। और गल अगर वातावरण सिक्ख्या दी करिए ते बच्चे असीं खाद पदार्थां दी सांभ संभाल पाठ जिहड़ा पढ़िआ सी सारा याद रखण योग गल्लां तक असीं कर लिया सी। कहिण दा भाव कि असीं पाठ नूं तकरीबन तकरीबन सारा मुका लिया सी। कुछ एक प्रश्न रहिंदे ने लास्ट विच, उह करने ने, उह अज करांगे। इस तों पहलां मैं थोड़ी जिही तुहानूं दोहराई जरूर करवाउणी चाहवांगा कि असीं की पढ़िया सी, और अखीर ते जा के असीं उह दो चार प्रश्न करके इस पाठ नूं असीं अज संपन्न करांगे। सो तुहाडे नाल बैठे तुहाडे माता पिता, वड्डे भैण भरा, छोटे भैण भरा अते मेरे बहुत ही सत्कारयोग अध्यापक साथी जिहड़े इस वीडियो तक पहुँचे ने, इस वीडियो नूं देख रहे ने अते तुहाडे तक शेयर कर रहे ने, उहनां दा मैं बहुत बहुत स्वागत करदा हाँ। और स्वागत करदे होए मैं खुशी महसूस करदा हाँ कि उहनां दी बदौलत ही बच्चों तुसीं इह वीडियो देख रहे हो, क्योंकि अगर उह तुहानूं वीडियो ना भेजण तां तुसीं इह काम मेरे ख्याल नहीं कर सकदे, करन 'च मुश्किल आ सकती है, वीडियो नूं लभण विच, कंटेंट नूं लभण 'च मुश्किल आ सकती है। सो अध्यापक साथियों का बहुत बहुत धन्यवाद है। सो चलो प्यारे बच्चों, अज असी इस तों अगे देखते हैं कि साडा किहड़ा काम है। सब तो पहला दोहराई थोड़ी जी करांगे बेटा, खाद पदार्थों की सांभ संभाल, जो भी चीज़ असी खाने हैं, खाने वाली कोई भी चीज़ हो, दालां होन, ब्रैड होवे, रोटी होवे, सब्जियां होन, दुध होए, दही होए, कोई भी चीज़ जी खाने संबंधित है उसनों असी खाद पदार्थ कह दें। सो उन्हां दी सांभ संभाल किवें करनी चाहीदी है इहदे बारे आपां पढ़िया सी। सो गौरवत दे माता जी विचकार जिहड़ा है वह गलबात चलती है, वह दसदे है कि खाण पीण दे समान जिहड़े है उन्हां नूं किस तरह जिहड़ा है वह सुरक्षित रखिया जा सकता है। ठीक है, उहदे विच उहदे माता जी ने दस्सिया सी कि काफ़ी तरीके ने जिन्हां विचों ठंडा रख के रेफ्रिजरेशन करके उबाल के खंड पा के जां नमक पा के जिहड़ा है असीं खाद पदार्थों की सांभ संभाल जी कर सकते हैं। ये आपां एक किस्से विच जिहड़ा सी वह पढ़िया सी, नमक पा के तो बाद जिहड़ा सी भोजन सुरक्षित रखा जा सकता दस्सिया सी। उस तो बाद तेल पा के ऑयलिंग करके डब्बा बंद करके और सुका के, ठीक है, ड्राइंग करके मतलब आपां भी कर सकते हैं। फिर आपां क्रिया कीती सी कि भोजन किहड़े किहड़े लिखने ने ते वह किहड़े किहड़े आपां जांच संभाल दे तरीके जिहड़े ने वह भी साइड ते लिखने से, भोजन लिखना सी इत्थे किस तरह असीं उसनों सुरक्षित कर सकते हैं उसका ढंग लिखना सी। इस तो अगे पढ़िया सी दुध नूं बालना क्यों जरूरी है, इहदे बारे साडी गल होई सी। फिर उस दे नाल रिलेटड होर प्रश्न सी जिवें किहड़ा किहड़ा मुरब्बा जिहड़ा उह खाधा जांदा है, तुसीं किहड़ा किहड़ा मुरब्बा खांदे हो। फिर अगे आ गया सी भोजन दे खराब होण दा पता किवें लगाया जा सकता है। फिर अगला प्रश्न आया सी फ्रिज विच किहड़ा किहड़ा भोजन जिहड़ा वा उह कुछ दिनां लई संभाल के रखिया जा सकता है। ठीक है ना, इस तो बाद फिर क्रिया नंबर 3 की सी बाजार मिलने वाले डब्बाबंद भोजन या दवाइया उपर तैयार करने वरतों करने की मिति बारे तुम दस्या सी किस तरह तुम उन्होंने वेख के डब्बों के उपरों सारी चीज़ा लिख सकते हो। ठीक ठीक है, फिर गौरव के पिता जी जिहड़े है वो गलबात शुरू करते हैं, वो दसते हैं कि जिहड़े सुके पदार्थ ने कणक चौल इन्हां दी सांभ संभाल जिहड़ी आ किवें कीती जाती है। तो गौरव के पिता जी गौरव नूं दसदे आ कि किस तरह कणक विच सुसरी लग जाती है, अनाज खराब हुंदा है, चूहे खराब करदे आ, तो धुप्प च कणक सुकाउणी पैंदी है, दवाइयां लाउणियां पैंदियां ने, इह उहनूं दसदे आ। ठीक है, कीटनाशकां की वरतों की जाती है इन्हां खाद पदार्थां ते, उहदे बारे भी गौरव दे पापा उसनूं पिता जी दसदे आ। ठीक है, और गोदामां बारे दसदे कि गोदामां च किवें कोल्ड स्टोर बणे हुंदे ने, किवें उहनां च जिहड़ी चीज़ां सुरक्षित कीतियां जांदियां ने। मैं तुहानूं बेटा एक बेनती करांगा कि सारे बच्चे इस पाठ नूं दो तो तीन बार जरूर पढ़ो, पाठ लंबा है, छेती समझ आएगी, और समझाउण तो बाद तुसीं छेती इहनां दे प्रश्न उत्तर जिहड़े कर सकते हो, आसानी नाल तुसीं जिहड़ा वा इस नूं अगे लैके जा सकते हो सिलेबस नूं। ठीक है,
ਉਸ ਤੋਂ ਬਾਅਦ ਬੇਟਾ ਜਦੋਂ ਅਸੀਂ ਪਾਠ ਨੂੰ ਖਤਮ ਕੀਤਾ ਸੀ ਤਾਂ ਯਾਦ ਰੱਖਣ ਯੋਗ ਗੱਲਾਂ ਵੀ ਆਪਾਂ ਤੁਹਾਨੂੰ ਦੱਸੀਆਂ ਸੀ ਜਿਹਦੇ ਵਿੱਚ ਸਾਨੂੰ ਕਦੇ ਵੀ ਖਰਾਬ ਭੋਜਨ ਜਿਹੜਾ ਨਹੀਂ ਖਾਣਾ ਚਾਹੀਦਾ ਉਹਦੇ ਬਾਰੇ ਗੱਲ ਹੋਈ ਸੀ ਅਤੇ ਖਰਾਬ ਭੋਜਨ ਦੀ ਪਹਿਚਾਣ ਜਿਹੜੀ ਹੈ ਦੇਖ ਕੇ ਸੁੰਘ ਕੇ ਅਤੇ ਛੋਹ ਕੇ ਅਸੀਂ ਕਰ ਸਕਦੇ ਹਾਂ ਇਹਦੇ ਬਾਰੇ ਦੱਸਿਆ ਸੀ। ਇਸ ਤਰ੍ਹਾਂ ਹੀ ਭੋਜਨ ਨੂੰ ਸੁਰੱਖਿਅਤ ਰੱਖਣ ਦੇ ਵੱਖ ਵੱਖ ਤਰੀਕਿਆਂ ਦੀ ਆਪਾਂ ਜਿਹੜੀ ਹੈ ਉਹ ਕਿਸ ਤਰ੍ਹਾਂ ਪਤਾ ਲਗਾ ਸਕਦੇ ਹਾਂ ਜਿਹੜੇ ਸੂਖਮ ਜੀਵ ਵਾਧੇ ਦਾ ਕਾਰਨ ਬਣਦੇ ਨੇ ਇਹਨਾਂ ਨੂੰ ਖਰਾਬ ਹੋਣ ਤੋਂ ਭੋਜਨ ਨੂੰ ਕਿਵੇਂ ਬਚਾਇਆ ਜਾ ਸਕਦਾ। ਉਸ ਤੋਂ ਬਾਅਦ ਵੱਡੇ ਪੱਧਰ 'ਤੇ ਅਨਾਜਾਂ ਦੀ ਸਾਂਭ ਸੰਭਾਲ ਲਈ ਗੋਦਾਮਾਂ ਦੀ ਵਰਤੋਂ ਕੀਤੀ ਜਾਂਦੀ ਹੈ ਇਹਦੇ ਬਾਰੇ ਦੱਸਿਆ ਸੀ, ਆਪਾਂ ਪੜ੍ਹ ਕੇ ਵੀ ਆਏ ਸੀ ਪਿੱਛੇ। ਔਰ ਖਾਸ ਤੌਰ ਤੇ ਸਾਂਭ ਸੰਭਾਲ ਲਈ ਜ਼ਹਿਰਾਂ ਦੀ ਵਰਤੋਂ ਜਿਹੜੀ ਹੈ ਨਹੀਂ ਕਰਨੀ ਚਾਹੀਦੀ, ਇਹਦੇ ਨਾਲ ਸਾਡੀ ਸਿਹਤ 'ਤੇ ਮਾੜਾ ਅਸਰ ਪੈ ਸਕਦਾ ਹੈ, ਸਾਨੂੰ ਨੁਕਸਾਨ ਹੋ ਸਕਦਾ, ਸਾਡੀ ਪਾਚਨ ਸ਼ਕਤੀ ਕਮਜ਼ੋਰ ਹੋ ਸਕਦੀ ਹੈ ਔਰ ਅਸੀਂ ਬਿਮਾਰ ਵੀ ਹੋ ਸਕਦੇ ਹਾਂ ਔਰ ਸਾਡੀ ਮ੍ਰਿਤਿਊ ਵੀ ਹੋ ਸਕਦੀ ਹੈ। ਇਹਦੇ ਬਾਰੇ ਅਸੀਂ ਇਹਨਾਂ ਨੂੰ ਵਿਸਥਾਰ ਨਾਲ ਦੱਸਿਆ ਸੀ। ਇਸ ਤੋਂ ਬਾਅਦ ਬੇਟਾ ਅੱਜ ਜਿਹੜਾ ਅਸੀਂ ਕਰਨਾ ਉਹ ਇਹ ਸ਼ੁਰੂ ਕਰਨਾ ਪ੍ਰਸ਼ਨ ਨੰਬਰ 7 ਤੋਂ, ਇੱਥੋਂ ਹੀ ਆਪਣਾ ਰਹਿ ਗਿਆ ਸੀ। ਘਰਾਂ ਵਿੱਚ ਅਨਾਜ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਤਰੀਕਿਆਂ ਵਿੱਚੋਂ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ ਉਸ ਬਾਰੇ ਦੱਸੋ। ਜਿਸ ਤਰ੍ਹਾਂ ਤਰੀਕੇ ਅਸੀਂ ਕਰਕੇ ਆਏ ਸੀ ਨਾ ਕਿ ਸੁਕਾ ਕੇ ਉਬਾਲ ਕੇ ਤੇਲ ਪਾ ਕੇ ਨਮਕ ਪਾ ਕੇ ਇਹ ਸਾਰੇ ਆਪਾਂ ਪਿੱਛੇ ਪੜ੍ਹ ਕੇ ਆਏ ਸੀ, ਤੁਹਾਨੂੰ ਕਿਹੜਾ ਤਰੀਕਾ ਬੇਟਾ ਸਭ ਤੋਂ ਵਧੀਆ ਲੱਗਦਾ ਤੁਸੀਂ ਆਪਣੇ ਵਿਚਾਰ ਇੱਥੇ ਦੱਸਣੇ ਆ। ਸੋ ਸਭ ਤੋਂ ਸੌਖਾ ਅਤੇ ਆਸਾਨ ਤਰੀਕਾ ਹੁੰਦਾ ਬੇਟਾ ਕਿਸੇ ਵੀ ਚੀਜ਼ ਨੂੰ ਗਰਮ ਕਰਕੇ, ਠੀਕ ਹੈ, ਅਸੀਂ ਉਸਨੂੰ ਸੁਰੱਖਿਅਤ ਕਰ ਸਕਦੇ ਹਾਂ। ਜਿਵੇਂ ਸਾਡਾ ਦੁੱਧ ਹੈ, ਅਸੀਂ ਰੋਜ਼ ਦੁੱਧ ਲੈਂਦੇ ਹਾਂ, ਬੜਾ ਹੀ ਸਰਲ ਤਰੀਕਾ, ਅਸੀਂ ਆਪਣੇ ਮਾਤਾ ਜੀ ਨੂੰ ਰੋਜ਼ ਵੇਖਦੇ ਹਾਂ, ਆਪਣੇ ਪਰਿਵਾਰ ਦੇ ਵਿੱਚ ਜੀਆਂ ਨੂੰ ਰੋਜ਼ ਵੇਖਦੇ ਹਾਂ, ਦਾਦਾ ਦਾਦੀ ਜੀ ਨੂੰ ਵੇਖਦੇ ਹਾਂ ਕਿ ਉਹ ਕਿਵੇਂ ਦੁੱਧ ਨੂੰ ਉਬਾਲ ਕੇ ਠੰਡਾ ਕਰਦੇ ਨੇ ਔਰ ਉਬਾਲ ਕੇ ਉਹਨਾਂ ਦੇ ਵਿੱਚੋਂ ਕੀਟਾਣੂ ਅਤੇ ਜਿਹੜੇ ਵਿਸ਼ਾਣੂ ਵਗੈਰਾ ਨਸ਼ਟ ਕਰਦੇ ਨੇ ਔਰ ਦੁੱਧ ਨੂੰ ਸੁਰੱਖਿਅਤ ਕਰਦੇ ਨੇ, ਬੈਕਟੀਰੀਆ ਉਹਨਾਂ 'ਚੋਂ ਖਤਮ ਹੁੰਦਾ, ਕੀਟਾਣੂ ਖਤਮ ਹੁੰਦੇ ਨੇ। ਸੋ ਇਹ ਸਭ ਤੋਂ ਸਰਲ ਤਰੀਕਾ ਹੈ ਮੇਰੇ ਹਿਸਾਬ ਨਾਲ, ਤੁਸੀਂ ਜਿਹੜਾ ਦੇਖਿਆ ਵੀ ਹੋਏਗਾ, ਤੁਹਾਡੇ ਅਨੁਭਵ 'ਚ ਵੀ ਆਇਆ ਹੋਏਗਾ, ਤੁਸੀਂ ਇਹਦਾ ਤਜਰਬਾ ਵੀ ਕੀਤਾ ਹੋਏਗਾ। ਇਸ ਤੋਂ ਇਲਾਵਾ ਚਾਰ ਘਰਾਂ 'ਚ ਬਣਾਉਂਦੇ ਹਾਂ, ਉਹਦੇ 'ਚ ਤੇਲ ਪਾਉਂਦੇ ਹਾਂ, ਠੀਕ ਹੈ, ਤਾਂ ਕਿ ਉੱਲੀ ਨਾ ਲੱਗੇ, ਹੈ ਨਾ, ਜਾਂ ਕਿਸੇ ਵੀ ਚੀਜ਼ ਨੂੰ ਤਲ ਕੇ ਅਸੀਂ ਜਿਹੜਾ ਹੈ ਭੁੰਨ ਕੇ ਰੱਖ ਸਕਦੇ ਹਾਂ, ਉਹ ਖਰਾਬ ਨਹੀਂ ਹੁੰਦੀ, ਠੀਕ ਹੈ। ਨਮਕ ਪਾ ਕੇ ਕੋਈ ਵੀ ਚੀਜ਼ ਰੱਖ ਦਿੰਦੇ ਹਾਂ ਤਾਂ ਉਹ ਵੀ ਖਰਾਬ ਨਹੀਂ ਹੁੰਦੀ, ਹੈ ਨਾ। ਬਹੁਤ ਸਾਰੇ ਤਰੀਕੇ ਅਸੀਂ ਦੇਖੇ ਸੀ, ਅਚਾਰ ਮੁਰੱਬੇ ਚਟਨੀ ਇਸ ਤਰ੍ਹਾਂ ਬਣਦੇ ਨੇ, ਠੀਕ ਹੈ, ਤੇਲ ਪਾ ਦਿੱਤਾ ਜਾਂਦਾ ਉਹਨਾਂ ਤੋਂ ਜਾਂ ਖੰਡ ਪਾ ਕੇ ਨਮਕ ਪਾ ਕੇ ਉਹਨਾਂ ਨੂੰ ਸੁਰੱਖਿਅਤ ਕੀਤਾ ਜਾਂਦਾ। ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਦਾ ਤੁਸੀਂ ਇੱਥੇ ਲਿਖ ਸਕਦੇ ਹੋ। ਸੋ ਮੈਂ ਆਪਣਾ ਤਜਰਬਾ ਲਿਖ ਰਿਹਾ ਹਾਂ, ਤੁਸੀਂ ਆਪਣਾ ਤਜਰਬਾ ਲਿਖਣਾ ਹੈ, ਠੀਕ ਹੈ। ਮੈਂ ਲਿਖ ਰਿਹਾ ਹਾਂ ਕਿ ਉਬਾਲ ਕੇ ਜਾਂ ਗਰਮ ਕਰਕੇ ਵੈਸੇ ਤਾਂ ਬੇਟਾ ਸਾਰੇ ਤਰੀਕੇ ਬਹੁਤ ਵਧੀਆ ਨੇ, ਪਰ ਆਪਾਂ ਉਹਨਾਂ ਪੁੱਛਿਆ ਕਿ ਕੋਈ ਇੱਕ ਤਰੀਕਾ ਦੱਸੋ ਤਾਂ ਆਪਾਂ ਲਿਖ ਸਕਦੇ ਹਾਂ ਗਰਮ ਕਰਕੇ ਭੋਜਨ ਪਦਾਰਥਾਂ ਨੂੰ ਸੁਰੱਖਿਅਤ ਕਰਨਾ ਜਿਹੜਾ ਆਸਾਨ ਅਤੇ ਵਧੀਆ। ਜਿਵੇਂ ਦੁੱਧ ਹੈ, ਮਿੰਟ 'ਚ ਤੁਸੀਂ ਗਰਮ ਕਰ ਲਿਆ, ਉਸਨੂੰ ਤੁਸੀਂ ਅਗਲੇ 8-10 ਘੰਟੇ ਆਰਾਮ ਨਾਲ ਤੁਸੀਂ ਉਸਨੂੰ ਰੱਖ ਸਕਦੇ ਹੋ। ਅਗਰ ਗਰਮੀਆਂ ਹੋਣ, ਮੌਸਮ ਦਾ ਵੀ ਕਾਫੀ ਫਰਕ ਪੈਂਦਾ, ਅਗਰ ਸਰਦੀਆਂ ਨੇ ਤਾਂ ਗਰਮ ਕਰਨ ਦੀ ਜ਼ਰੂਰਤ ਨਹੀਂ ਕਿਉਂਕਿ ਜਲਦੀ ਦੁੱਧ ਖਰਾਬ ਨਹੀਂ ਹੋਏਗਾ, ਕਿਉਂਕਿ ਜ਼ਿਆਦਾ ਟੈਂਪਰੇਚਰ ਅਗਰ ਹੋਏ ਤਾਂ ਦੁੱਧ ਖਰਾਬ ਹੋ ਜਾਂਦਾ। ਇਸ ਤਰ੍ਹਾਂ ਹੋਰ ਵੀ ਕਈ ਵਸਤੂਆਂ ਚੀਜ਼ਾਂ ਨੇ, ਖਾਦ ਪਦਾਰਥ ਨੇ ਜਿਹੜੀ ਖਰਾਬ ਹੋ ਜਾਂਦੇ ਨੇ। ਇਸ ਤਰ੍ਹਾਂ ਸਬਜ਼ੀ ਅਸੀਂ ਬਣਾਈ ਹੈ, ਅਗਰ ਅਸੀਂ ਉਹਨੂੰ ਜ਼ਿਆਦਾ ਸਮਾਂ ਗਰਮੀ 'ਚ ਰੱਖਾਂਗੇ ਤਾਂ ਖਰਾਬ ਹੋ ਜਾਏਗੀ, ਉਸ ਨੂੰ ਵੀ ਗਰਮ ਕਰਨਾ ਪੈਂਦਾ ਹੈ। ਸੌਖਾ ਅਤੇ ਸਰਲ ਤਰੀਕਾ ਹੈ ਗਰਮ ਕਰਕੇ ਅਸੀਂ ਖਾਦ ਪਦਾਰਥਾਂ ਦੀ ਸਾਂਭ ਸੰਭਾਲ ਜਿਹੜੀ ਉਹ ਕਰ ਸਕਦੇ ਹਾਂ। ਇਹ ਤੁਸੀਂ ਨੋਟ ਕਰ ਲਓ ਬੇਟਾ, ਵੀਡੀਓ ਪੌਜ਼ ਕਰਕੇ ਨੋਟ ਕਰ ਸਕਦੇ ਹੋ। ਅਗਲਾ ਪ੍ਰਸ਼ਨ ਕਰਦੇ ਹਾਂ ਬੇਟਾ, ਦਾਲਾਂ ਨੂੰ ਸੁਰੱਖਿਅਤ ਕਰਨ ਲਈ ਜ਼ਹਿਰਾਂ ਦੀ ਵਰਤੋਂ ਕਿਉਂ ਹਾਨੀਕਾਰਕ ਹੈ? ਸੋ ਸਾਰੇ ਬੱਚੇ ਆਪਾਂ ਜਾਣਦੇ ਹਾਂ, ਆਪਾਂ ਪਾਠ ਦੇ ਵਿੱਚ ਵੀ ਪੜ੍ਹਿਆ ਸੀ ਕਿ ਜਦੋਂ ਵੀ ਅਸੀਂ ਕਿਸੇ ਖਾਸ ਪਦਾਰਥ ਦੇ ਉੱਤੇ ਜ਼ਹਿਰਾਂ ਦਾ ਛਿੜਕਾਅ ਕਰਦੇ ਹਾਂ ਜਾਂ ਉਹਨਾਂ ਦੀਆਂ ਟੈਬਲੇਟਸ ਜਾਂ ਹਾਰਡ ਚੀਜ਼ਾਂ ਜਿਹੜੀਆਂ ਜ਼ਹਿਰ ਦੀਆਂ ਰੱਖਦੇ ਹਾਂ, ਕਿਉਂਕਿ ਲੀਕੁਇਡ ਜ਼ਹਿਰ ਜਿਹੜਾ ਮਿਲਦਾ ਉਹਦੀ ਸਪਰੇਅ ਹੋ ਜਾਂਦੀ ਹੈ, ਔਰ ਜਿਹੜੀਆਂ ਟੈਬਲੇਟਸ ਵਗੈਰਾ ਨੇ ਜਦੋਂ ਅਸੀਂ ਰੱਖਦੇ ਹਾਂ ਜਿਵੇਂ ਕਣਕ ਦੇ ਡਰੰਮਾਂ 'ਚ ਰੱਖਦੇ ਹਾਂ, ਹੈ ਨਾ,
ਜਾਂ ਚੂਹੇ ਮਾਰ ਦਵਾਈਆਂ ਰੱਖ ਲਈਆਂ ਜਾਂ ਇਸ ਤਰ੍ਹਾਂ ਦੇ ਹੋਰ ਖਤਰਨਾਕ ਜਿਹੜੇ ਦਵਾਈਆਂ ਨੇ, ਕੀਟਨਾਸ਼ਕ ਨੇ, ਜਦੋਂ ਰੱਖਦੇ ਹਾਂ ਤਾਂ ਉਹ ਸਾਨੂੰ ਨੁਕਸਾਨ ਪਹੁੰਚਾ ਸਕਦੇ ਨੇ, ਸਾਡੇ ਭੋਜਨ ਪਦਾਰਥ ਨੂੰ ਜਿਹੜਾ ਹੈ ਜ਼ਹਿਰੀਲਾ ਕਰ ਸਕਦੇ ਨੇ. ਉਹੀ ਭੋਜਨ ਪਦਾਰਥ ਜਦੋਂ ਅਸੀਂ ਖਾਂਦੇ ਹਾਂ ਤਾਂ ਉਹ ਸਾਡੇ ਖੂਨ ਦੇ ਵਿੱਚ ਮਿਲ ਕੇ ਸਾਨੂੰ ਮ੍ਰਿਤਿਯੂ ਦੇ ਸਕਦੇ, ਸਾਡੀ ਮੌਤ ਹੋ ਸਕਦੀ ਹੈ, ਅਸੀਂ ਬਿਮਾਰ ਹੋ ਸਕਦੇ ਹਾਂ. ਸੋ ਇਸ ਕਰਕੇ ਜਿਹੜਾ ਹੈ ਦਾਲਾਂ ਨੂੰ ਸੁਰੱਖਿਅਤ ਰੱਖਣ ਲਈ ਜ਼ਹਿਰਾਂ ਦੀ ਵਰਤੋਂ ਹਾਨੀਕਾਰਕ ਹੈ. ਕਿਉਂ ਹਾਨੀਕਾਰਕ ਹੈ? ਕਿਉਂਕਿ ਦਾਲਾਂ ਖੁੱਲੀਆਂ ਹੁੰਦੀਆਂ ਨੇ ਔਰ ਸਿੱਧਾ ਅਸਰ ਜਿਹੜਾ ਹੈ ਇਹਨਾਂ ਉੱਤੇ ਪੈਂਦਾ ਹੈ, ਇਹਨਾਂ ਉੱਤੇ ਕੋਈ ਵੀ ਛਿਲਕਾ ਨਹੀਂ ਹੁੰਦਾ, ਔਰ ਛਿਲਕਾ ਹੋਵੇ ਵੀ ਤਾਂ ਬਹੁਤ ਪਤਲਾ ਹੁੰਦਾ ਹੈ. ਠੀਕ ਹੈ, ਜਿਵੇਂ ਮੁੱਠਾਂ ਦੀ ਦਾਲ ਹੈ, ਮੂੰਗੀ ਦੀ ਦਾਲ ਹੈ, ਠੀਕ ਹੈ ਨਾ, ਮਾਂਹ ਦੀ ਦਾਲ ਹੈ, ਇਹਨਾਂ 'ਤੇ ਛਿਲਕਾ ਬਹੁਤ ਬਰੀਕ ਹੁੰਦਾ, ਇਸ ਕਾਰਨ ਜ਼ਹਿਰਾਂ ਜਲਦੀ ਅਸਰ ਕਰਦੀਆਂ ਨੇ ਇਹਨਾਂ ਦੇ ਵਿੱਚ. ਜ਼ਹਿਰਾਂ ਵੈਸੇ ਵੀ ਜਿੱਥੇ ਪੈ ਜਾਣ ਉੱਥੇ ਅਸਰ ਹੋਣਾ ਉਹਨਾਂ ਦਾ ਸੁਭਾਵਿਕ ਹੁੰਦਾ ਬੱਚਿਓ. ਸੋ ਇਸ ਕਰਕੇ ਦਾਲਾਂ 'ਤੇ ਜਿਹੜਾ ਹੈ ਜ਼ਹਿਰਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ. ਆਪਾਂ ਇਸ ਨੂੰ ਲਿਖਾਂਗੇ ਕਿਵੇਂ? ਆਓ ਲਿਖੀਏ. ਠੀਕ ਹੈ ਬੇਟਾ, ਨੋਟ ਕਰ ਲਓ, ਮੈਂ ਰਿਪੀਟ ਕਰ ਰਿਹਾ ਪ੍ਰਸ਼ਨ ਉੱਤਰ ਨੂੰ. ਦਾਲਾਂ ਉੱਪਰ ਜ਼ਹਿਰਾਂ ਦਾ ਅਸਰ ਸਿੱਧਾ ਅਤੇ ਜਲਦੀ ਹੁੰਦਾ ਹੈ, ਇਸ ਕਰਕੇ ਸਾਨੂੰ ਦਾਲਾਂ ਉੱਪਰ ਜ਼ਹਿਰਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ. ਸੋ ਇਸ ਪ੍ਰਸ਼ਨ ਦਾ ਉੱਤਰ ਤੁਸੀਂ ਲਿਖ ਸਕਦੇ ਹੋ ਵੀਡੀਓ ਪੌਜ਼ ਕਰਕੇ ਬੇਟਾ. ਸੋ ਅਗਲਾ ਪ੍ਰਸ਼ਨ ਹੈ, ਫਲ ਅਤੇ ਸਬਜ਼ੀਆਂ ਕੋਲਡ ਸਟੋਰ ਵਿੱਚ ਕਿਉਂ ਰੱਖੇ ਜਾਂਦੇ ਹਨ? ਸੋ ਇਹਦਾ ਉੱਤਰ ਲਿਖਾਂਗੇ. ਫਲ ਅਤੇ ਸਬਜ਼ੀਆਂ ਕੋਲਡ ਸਟੋਰ ਵਿੱਚ ਤਾਪਮਾਨ ਨੂੰ ਨਿਯੰਤਰਣ ਕਰਨ ਲਈ ਰੱਖੇ ਜਾਂਦੇ ਹਨ. ਬੇਟਾ, ਜਿਹੜੇ ਫਲ ਅਤੇ ਸਬਜ਼ੀਆਂ ਨੇ ਇਹਨਾਂ ਵਿੱਚ ਨਮੀ ਹੁੰਦੀ ਹੈ, ਹਮੇਸ਼ਾ ਯਾਦ ਰੱਖਣਾ. ਸੁੱਕੀਆਂ ਚੀਜ਼ਾਂ ਜਿਹੜੀਆਂ ਨੇ, ਸੁੱਕੇ ਫਲ ਅਤੇ ਸਬਜ਼ੀਆਂ, ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ. ਲੇਕਿਨ ਜਿਹੜੇ ਫਲ ਅਤੇ ਸਬਜ਼ੀਆਂ ਨਮੀ ਵਾਲੇ ਨੇ, ਜਿਨ੍ਹਾਂ ਵਿੱਚ ਪਾਣੀ ਦੀ ਮਾਤਰਾ ਹੁੰਦੀ ਹੈ, ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਉਹਨਾਂ ਦਾ ਤਾਪਮਾਨ ਮੇਨਟੇਨ ਕਰਨਾ ਪੈਂਦਾ. ਜਿੰਨਾ ਉਹਨਾਂ ਦੇ ਅੰਦਰ ਤਾਪਮਾਨ ਹੈ, ਉਨਾ ਹੀ ਤਾਪਮਾਨ ਉਹਨਾਂ ਨੂੰ ਬਾਹਰ ਚਾਹੀਦਾ, ਫਿਰ ਉਹ ਆਪਣੇ ਆਪ ਨੂੰ ਮੇਨਟੇਨ ਰੱਖਦੇ ਨੇ. ਅਗਰ ਤਾਪਮਾਨ ਜ਼ਿਆਦਾ ਹੋ ਗਿਆ ਤਾਂ ਸੜ ਜਾਣਗੇ, ਤਾਪਮਾਨ ਘੱਟ ਹੋਇਆ ਤਾਂ ਉਹ ਖਰਾਬ ਹੋ ਜਾਣਗੇ, ਬਹੁਤ ਜ਼ਿਆਦਾ ਨੁਕਸਾਨ ਹੋਏਗਾ. ਸੋ ਇਸ ਕਰਕੇ ਉਹਨਾਂ ਦਾ ਤਾਪਮਾਨ ਸਥਿਰ ਰੱਖਣ ਵਾਸਤੇ, ਨਿਯੰਤਰਣ ਰੱਖਣ ਵਾਸਤੇ ਅਸੀਂ ਜਿਹੜਾ ਹੈ ਉਹਨਾਂ ਨੂੰ ਕੋਲਡ ਸਟੋਰ ਵਿੱਚ ਜਿਹੜਾ ਇਹਨਾਂ ਫਲਾਂ ਅਤੇ ਸਬਜ਼ੀਆਂ ਨੂੰ ਜਿਹੜਾ ਰੱਖਦੇ ਹਾਂ. ਨੋਟ ਕਰ ਲਓ. ਇਸ ਤੋਂ ਅੱਗੇ ਹੈ ਬੇਟਾ ਸਹੀ ਮਿਲਾਨ ਕਰੋ, ਇਹ ਸਾਡਾ ਪਾਠ ਦਾ ਲਾਸਟ ਟੋਪਿਕ ਹੈ. ਇਸ ਤੋਂ ਬਾਅਦ ਇਹ ਪਾਠ ਖਤਮ ਹੋ ਜਾਣਾ ਹੈ. ਪਹਿਲਾ ਹੈ ਦੁੱਧ,
ਦੁੱਧ ਨੂੰ ਅਸੀਂ ਕਿਵੇਂ ਸੁਰੱਖਿਅਤ ਰੱਖਦੇ ਹਾਂ ਬੇਟਾ ਦੱਸੋ। ਤੁਹਾਨੂੰ ਦੱਸਿਆ ਸੀ ਕਿ ਦੁੱਧ ਨੂੰ ਹਮੇਸ਼ਾ ਅਸੀਂ ਉਬਾਲ ਕੇ ਸੁਰੱਖਿਅਤ ਰੱਖਦੇ ਹਾਂ, ਗਰਮ ਕਰਕੇ ਜਿਹਨੂੰ ਕਹਿ ਦਿੰਦੇ ਆਪਾਂ, ਗਰਮ ਕਰਕੇ ਜਾਂ ਉਬਾਲ ਕੇ, ਗੱਲ ਇੱਕ ਹੀ ਹੈ। ਇਸ ਤੋਂ ਅੱਗੇ ਹੈ ਨਿੰਬੂ ਦਾ ਅਚਾਰ। ਨਿੰਬੂ ਦਾ ਅਚਾਰ ਕਿਵੇਂ ਸੁਰੱਖਿਅਤ ਰਹਿ ਸਕਦਾ ਬੇਟਾ ਦੱਸੋ, ਉਹ ਕਿਵੇਂ ਹੈ ਨਿੰਬੂ ਦਾ ਅਚਾਰ? ਅਸੀਂ ਜ਼ਿਆਦਾ ਤੇਲ ਪਾ ਕੇ, ਨਿੰਬੂ ਦਾ ਅਚਾਰ ਕੋਈ ਵੀ ਅਚਾਰ ਦੇਖੋ ਤੇਲ ਪਾਇਆ ਹੁੰਦਾ, ਇਸ ਤਰ੍ਹਾਂ ਅਸੀਂ ਇਸ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਇਸ ਤੋਂ ਅੱਗੇ ਪੁਦੀਨੇ ਦੇ ਪੱਤੇ ਬੇਟਾ, ਇਸ ਨੂੰ ਅਸੀਂ ਸੁਕਾ ਕੇ, ਪੁਦੀਨੇ ਦੇ ਪੱਤੇ ਜਿਹੜੇ ਆ, ਪੁਦੀਨੇ ਦੇ ਪੱਤੇ, ਉਸ ਨੂੰ ਸੁਕਾ ਕੇ ਸੁਰੱਖਿਅਤ ਰੱਖ ਸਕਦੇ ਹਾਂ। ਇਸ ਤੋਂ ਅੱਗੇ ਜਾਮਣ ਅਤੇ ਅੰਗੂਰ। ਜਾਮਣ ਅਤੇ ਅੰਗੂਰ ਬੇਟਾ ਇਹ ਠੰਡਾ ਰੱਖ ਕੇ, ਕਿਉਂਕਿ ਇਹਨਾਂ ਵਿੱਚ ਨਮੀ ਹੈ, ਇਸ ਕਰਕੇ ਇਹਨਾਂ ਨੂੰ ਕੋਲਡ ਸਟੋਰੇਜ ਠੰਡਾ ਰੱਖਣਾ ਪਏਗਾ, ਇਸ ਤਰ੍ਹਾਂ ਇਹਨਾਂ ਦੀ ਸੁਰੱਖਿਅਤ ਸੁਰੱਖਿਆ ਕਰ ਸਕਦੇ ਹਾਂ। ਔਰ ਇਸ ਤੋਂ ਅੱਗੇ ਹੈ ਆਮਲੇ ਦਾ ਮੁਰੱਬਾ। ਇਸ ਨੂੰ ਆਪਾਂ ਜ਼ਿਆਦਾ ਖੰਡ ਪਾ ਕੇ ਜਿਹੜਾ ਹੈ ਸੁਰੱਖਿਅਤ ਰੱਖ ਸਕਦੇ ਹਾਂ, ਕਿਉਂਕਿ ਮੁਰੱਬਿਆਂ 'ਚ ਖੰਡ ਪੈਂਦੀ ਹੈ, ਚਾਣੀ ਬਣਦੀ ਹੈ, ਤਾਂ ਹੀ ਉਹ ਸੁਰੱਖਿਅਤ ਰਹਿੰਦੇ ਨੇ। ਸੋ ਇਹ ਕੁਝ ਤਰੀਕੇ ਨੇ ਜਿਹੜੇ ਖਾਦ ਪਦਾਰਥਾਂ ਨੂੰ ਸਾਂਭ ਸੰਭਾਲ ਲਈ ਅਸੀਂ ਕਰ ਸਕਦੇ ਹਾਂ, ਜਿਨ੍ਹਾਂ ਦਾ ਅਸੀਂ ਮਿਲਾਨ ਕੀਤਾ, ਸਾਰੇ ਬੱਚੇ ਕਰ ਸਕਦੇ ਆ। ਸੋ ਇਹ ਬੇਟਾ ਸੀ ਤੁਹਾਡਾ ਪਾਠ, ਖਾਦ ਪਦਾਰਥਾਂ ਦੀ ਸਾਂਭ ਸੰਭਾਲ ਜਿਹੜਾ ਅੱਜ ਅਸੀਂ ਕੰਪਲੀਟ ਕੀਤਾ। ਉਹਦੇ ਵਿੱਚ ਅਸੀਂ ਰਹਿੰਦੀ ਹੋਈ ਅਭਿਆਸ ਜਿੰਨੀ ਸੀ ਉਹ ਕੀਤੀ, ਉਸ ਤੋਂ ਪਹਿਲਾਂ ਅਸੀਂ ਜਿੰਨਾ ਵੀ ਪਾਠ ਪੜ੍ਹਿਆ ਸੀ ਉਸਦੀ ਨੋਰਮਲ ਦੁਹਰਾਈ ਕੀਤੀ, ਔਰ ਤਰਸ ਸੰਗਤ ਬਣਾਇਆ ਕਿ ਕਿਵੇਂ ਪਾਠ ਜਿਹੜਾ ਹੈ ਤੁਸੀਂ ਕਰਨਾ ਹੈ। ਇਸ ਦੀ ਬੇਟਾ 3 ਤੋਂ 4 ਵਾਰੀ ਪੜ੍ਹ ਕੇ ਅਭਿਆਸ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਇਸ ਗੱਲ ਦਾ ਗਿਆਨ ਹੋ ਜਾਵੇ ਕਿ ਖਾਦ ਪਦਾਰਥਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ। ਤੁਹਾਡੇ ਮਾਤਾ ਪਿਤਾ ਅਤੇ ਤੁਹਾਡੇ ਦੋਸਤ, ਰਿਸ਼ਤੇਦਾਰ, ਭੈਣ ਭਰਾ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਦਾ ਧੰਨਵਾਦ। ਅਧਿਆਪਕ ਸਾਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੀਡੀਓ ਤੁਹਾਡੇ ਤੱਕ ਪਹੁੰਚਾਇਆ। ਇਸ ਤਰ੍ਹਾਂ ਹੀ ਆਪਾਂ ਕੰਮ ਕਰਦੇ ਰਹਾਂਗੇ, ਸਿਲੇਬਸ ਨੂੰ ਅੱਗੇ ਲੈ ਕੇ ਜਾਵਾਂਗੇ। ਕੱਲ੍ਹ ਫਿਰ ਇੱਕ ਨਵੇਂ ਵੀਡੀਓ ਦੇ ਨਾਲ ਨਵੇਂ ਸਬਜੈਕਟ ਦੇ ਨਾਲ ਗੱਲ ਹੋਏਗੀ। ਉਦੋਂ ਤੱਕ ਮੈਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।